अस्सलाम वालेकुम जी नाज़रीन, की हाल चाल है तमाम दोस्तों का। मैं तुहाड़ा सजिंदर मित्र अरबाज सादिक ते अज असीं मौजूद हाँ इंजन शैड उस्ताद बाउटोए वाले की छत जिथों रीसेंटली उड्डे ने असू दे प्यारे और बड़ी बाकमाल बाजियां इतों उड्डे ने वन साइडेड विन किया जिन्हां दे नाल बाजी लगी सी उन्होंने विन किया और उस्ताद बाऊ ने यह साबित करता शेर भावें बुढ़ा होइए शेर शेर ही हुंदा और माशाल्लाह वन साइड इन्होंने जित हासिल की है। कबूतर बहुत आउटस्टैंडिंग उड़ाए ने, लकवे वाले कबूतर इन्होंने डालते ने अच्छा ते और छे तो पार दियाँ परवाजा बुद्धा भी लगिया हुई हैं, इतवारा भी लगिया हैं और जुम्मे भी लगे से मेरे ख्याल बुद्धा के इतवारा लगे। सारे दोस्त बाब उस्ताद बाऊ टोएला साहब इतने मौजूद है, इन्हों का इंटरव्यू करा। कबूतर बहावे के जेडे उड्डे ने उन्होंने चंद एक कबूतर है ज्यादातर चले गए ने, उन्हों का शौक करवावे। फिर कुछ ब्रीडर सैटअप इतने है कबूतर, उन्हों का शौक करवावे। बड़ी इंटरस्टिंग गुफ्तगू होएगी बाजिया के हवाले ना और उस्ताद की लाइफ के हवाले। अस्सलाम वालेकुम उस्ताद जी। वालेकुम उस्ताद जी, की हाल चाल है? उस्ताद जी माशाल्लाह तुसी फिर ऐद की धूर पटती है और बड़े अरसे बाद तुसी इत्थों बाजियां उड़ाइया इंजन शैड दोबारा वापस आ गए, असी तुहानू मुबारकबाद भी देने आ सब तो पहले दे। की सारा सिलसिला कर रहा है इत्थे दा? सिलसिला कार यही रहा कि जो मुंडे ने बाजिया लाई हुई असी मुंडिया तो बाद इन्होंने कहा जी सानू एक बाजी भी नहीं जीत सकते हो, वो बाल ने मैनू कितने जीत सकते जिन्होंने लाई सी जिन्होंने गेम हैगी। तो फिर अल्लाह का करम होया असी चढ़े छत असी में जितते हैं ये बाजिया जित लिता। जरा सारे छत मालक का भी सारे भरा जिन्हें बैठे सब का तारफ करवाओ जरा तुसी करा दो। सब तो पहले तो अपना तो कराओ ना। मेरा नाम अब्दुल्ला जी, मैं उस्ताद बाऊ टोएले का शागिर्द होया। माशाल्लाह, कदों होए हो? तकरीबन 6 माह होए मगर मैं बहुत लेट शागिर्द होया, मन बड़ी पहले हो जाना चाहिए दस, मैं इधर उधर धक्के खाता नहीं। वाह, मगर बहुत बड़े उस्ताद ने, लेजेंड ने, लेजेंड उस्ताद ने। कबूतरबाजी आम किसी बंदे ने किया उस्ताद बाऊ टोएले जी इस तरह ही हूँ तारीफ करवाओ जरा। मुन्ना जट भाई ने यह भी उस्ताद बाऊ टोएले के शागिर्द जी, तारक भाई ने यह भी कोई 30-35 साल तो शागिर्द ने बाऊ टोएले के उस्ताद भी ने, हूँ मुन्ना भाई भी उस्ताद ने, सैफी भाई ने यह भी बाऊ टोएले के शागिर्द जी, आसम भाई ने बाऊ टोएले के बेटे ने, छत मालक जे मानो भाई वाइट टी शर्ट इन्होंने छत का ना रखा मुश्तरका छत। अच्छा, ओ पट्टो भाई ने उस्ताद बाऊ टोएले दे शागिर्द जी। ठीक है, वाह। अच्छा उस्ताद जी माशाल्लाह अरसे बाद तुसी इत्थे आए हो, सब तो पहले दसो की फील करदे रहे जदों आए हो इत्थे, की तुहाडे तासुरात सी एक अरसे बाद इस जगह ते? कह गई जदों इत्थे मैं सब तो पहले आया कबूतरां नूं छड्डिया, कबूतर कोई 2-2 घंटे 1.5-1.5 घंटे रुते नहीं सी जा रहे। इधर आइयो। अच्छा दसो तुसी। हाँ, 1.5 घंटा 2 घंटे 1.5 घंटा 2 घंटे उत्ते नहीं जा रहे थे इस तो। मैं परेशान है, मैं क्या लै भी है तो कबूतर बिल्कुल आने वो तो फिर अल्लाह का करना होया जो कबूतर हिसाब किताब लिया कबूतर फिर उड़ने शुरू हो गए। क्या बात। हाँ, फिर उल्टे ही लगे आए। और असू का ही सीजन तुम फिलहाल उड़े हो? हाँ जी असू का ही। हाँ जी असू का ही सीजन उड़े हो ना? हाँ जी असू का सीजन उड़े हाँ। बलाल साहब ने कबूतर उड़ाए थे, क्रिस्टन है मुंडे। ठीक है, उन्हां को असीं जित्ते, उन्हां दे कम अज कम 10 साल तो पुराने कबूतर ही उड़दे आ रहे ने। ठीक है, उन्हां नूं इत्थों कोई भी नहीं सी जितदा, उह सारे कप्पां 'च विन हुंदे सी। उन्हां को भी असीं 2 तवारा लगे। शहजादे दी गल कर रहे हो? नहीं नहीं, उह मूल लड़के साई गए क्रिस्टन है गए। शहजादा ही हो? शहजादे नहीं, शहजादे दे बलाल शौक करदा सी ना। अच्छा, उहदा भाई उत्थे उड़ांदा, यानी कि दाना पानी मलक बलाल वाला ही है उहदे कोल। ते उह तकरीबन पहला कबूतर ही उन्होंने पानी तो पार बहुत हर बाजी के कम अज कम कोई 12-13-15 कपा ची भी उन्होंने असं विन किया 2 तवारा। हाँ जी, 5 छत्तां ना बाजी है साड़ी, 5 कपा च सा जिसे 3 कपा कबूतर विन परवाज पहले नंबर से आया।
ਪਹਿਲੀ ਤੋਂ ਆ ਕੀ ਵਾ ਯਾਨੀ ਕਿ ਤਿੰਨ ਕੱਪਾਂ ਦੇ ਵਿੱਚ ਅਸੀਂ ਵਿਨ ਹੋਏ ਆ ਉਹ ਜਿਹੜੀ ਚੈਲੰਜ ਦੀ ਤੁਹਾਡੀ ਬਾਜ਼ੀ ਲੱਗੀ ਸੀ ਕਿੰਦੇ ਨਾਲ ਲੱਗੀ ਸੀ ਲਿੱਲੀ ਬਾਟੇਗਾ ਥੇ ਉਹਨੇ ਕਮਲ ਕਮ 30 35 ਸਾਲ ਤੋਂ ਕਬੂਤਰ ਰੱਖੇ ਨੇ ਉਹ ਬੜਾ ਅੱਛਾ ਕਬ ਉਹ ਵੀ ਕਬੂਤਰਬਾਜ਼ ਹੈ ਮਗਰ ਅਲਾਮੀਆਂ ਨੇ ਸਾਨੂੰ ਸਾਡਾ ਸਾਥ ਦੇ ਨਾਲ ਸਾਡੀ ਕਿਸਮਤ ਲੜੀ 6 ਮਹੀਨਿਆਂ ਦੀ ਛੱਤ ਸੀ ਹਾਂ ਉਹ ਤੁਹਾਡੀ ਛੱਤ ਵੀ ਨਵੀਂ ਬਣੀ ਹਾਂਜੀ ਹਾਲੇ 6 ਮਹੀਨੇ ਹੋਏ ਸੀ ਛੱਤ ਨੂੰ ਮਗਰ ਬੜਾ ਅੱਛਾ ਰਿਜ਼ਲਟ ਆਇਆ ਮਜ਼ੀਦ ਅੱਗੇ ਹੋਰ ਅੱਛਾ ਆਏਗਾ ਤੇ ਕਿਸ ਤਰ੍ਹਾਂ ਉਹ ਬਾਜ਼ੀ ਲੱਗੀ ਕਿਸ ਤਰ੍ਹਾਂ ਸੀ ਜਿਹੜੀ ਤੁਸੀਂ ਵਿਨ ਕੀਤੀ ਮਾਨੋ ਬਤਾਓ ਬੋਲੋ ਮਾਨੋ ਭਾਈ ਦੱਸਣਗੇ ਛੱਤ ਮਾਲਕ ਭਾਈ ਬਾਜ਼ੀ ਐਸੇ ਲੱਗੀ ਆ ਕਿ ਮੈਂ ਨੇਨੇ ਕਬੂਤਰ ਰੱਖੇ ਪੰਜਾਬੀ ਬੋਲੋ ਪੰਜਾਬੀ ਯਾਨੀ ਕਿ ਰੱਖੇ ਹੋਏ ਕਿ 5-7 ਦਿਨ ਹੋਏ ਨੇ ਕਬੂਤਰ ਤੇ ਮੇਰੇ ਘਰ ਸਾਂ ਨਹੀਂ ਆਉਣ ਲੱਗ ਗਏ ਨਾ ਮੇਰੇ ਕੋਲ ਇੱਕ ਵੀ ਕਬੂਤਰ ਨਾ ਮੈਨੂੰ ਪਤਾ ਸ਼ਗਿਰਦ ਵੀ ਨਹੀਂ ਸੀ ਉਦੋਂ ਮੈਂ ਮੇਰੇ ਘਰ ਸਨੀਏ ਦੇ ਸਨੀਏ ਤੇ ਫਿਰ ਲਾ ਲਈਆਂ ਬਾਜ਼ੀਆਂ ਤੇ ਬਸ ਫਿਰ ਲਾ ਕੇ ਨਾ ਲੈ ਦੇਣ ਸੀ ਕਿ ਇੱਕ ਵੀ ਨਹੀਂ ਜਿੱਤਣਗੇ ਮੁੰਡੇ ਹੈਗੇ ਨੇ ਨਵੇਂ ਨੇ ਨਵੀਂ ਨਵੀਂ ਛੱਤ ਦੇ ਲੋਕਾਂ ਨੂੰ ਕਹਿੰਦੇ ਸੀ ਜੀ ਇੱਕ ਵੀ ਨਹੀਂ ਜਿੱਤਣਗੇ ਬਾਜ਼ੀ ਹੈ ਨਾ ਤੇ ਬਸ ਅੱਲਾ ਦਾ ਸ਼ੁਕਰ ਹੈ ਫਿਰ ਹੁਣ ਅੱਗੇ ਤੁਹਾਡਾ ਵਿਸਾਖ ਲੱਗਾ ਜੇਠ ਲੱਗਾ ਤੇ ਬਾਕੀ ਉਸੇ ਬੰਦੇ ਨਾਲ ਕਿ ਹੋਰ ਵੀ ਛੱਤ ਬੰਦੇ ਨਾਲ ਉਸੇ ਬੰਦੇ ਨਾਲ ਫਿਰ ਲਾ ਹੋਰ ਕਿਸੇ ਨਾਲ ਨਹੀਂ ਬਾਕੀ ਅੱਲਾ ਬਾਗ ਬਿਹਤਰ ਕਰੇਗਾ ਇਨਸ਼ਾਅੱਲਾ ਉਸਤਾਦ ਬਾਉ ਨਾ ਕਿਵੇਂ ਤੁਹਾਡਾ ਇੰਟਰੈਕਸ਼ਨ ਹੋਇਆ ਮੈਂ ਉਸਤਾਦ ਵਗੈਰਾ ਦੇ ਸੀ ਯਾਨੀ ਕਿ ਸ਼ੁਰੂ ਤੋਂ ਘਰ ਆਣ ਜਾਣ ਉਸਤਾਦ ਨਾਲ ਦੇ ਘਰੇਲੂ ਤਲਕ ਸ਼ਗਿਰਦ ਮੈਂ ਹੁਣ ਹੋਇਆ ਜਦੋਂ ਮੈਂ ਕਬੂਤਰ ਰੱਖੇ ਤੇ ਬਸ ਬਾਕੀ ਉਸਤਾਦ ਵਾਰੀਆਂ ਨੇ ਜੋ ਕੀਤਾ ਕੀਤਾ ਉਸਤਾਦ ਵਾਰੀਆਂ ਨੇ ਡਾਏ ਨੇ ਸਾਰੇ ਕਿੰਨੇ ਵਜੇ ਤੱਕ ਬੈਂਦੇ ਆਏ ਨੇ ਕਬੂਤਰ ਕਬੂਤਰ ਮਾਸ਼ਾਅੱਲਾ ਤੁਹਾਡੇ ਮਗਰਬ ਦੀ ਅਜ਼ਾਨ ਤੱਕ 7 ਵਜੇ ਤੱਕ ਵੀ ਬੈਠੇ ਨੇ ਹਰ ਬਾਦੀ ਬੈਠੇ ਨੇ ਸ਼ੁਕਰ ਅਲਹਮਦੁਲਿਲਾ ਤੇ ਬਸ ਉਸਤਾਦ ਵਾਰੀਆਂ ਦੀ ਮਿਹਨਤ ਦੇ ਅਸੀਂ ਦੇ ਆਪੇ ਦੇ ਕੰਮਾਂ ਗੁੰਮਾਂ ਦੇ ਨਾ ਇਹਨਾਂ ਕਬੂਤਰਾਂ ਦਾ ਪਤਾ ਬਸ ਸ਼ੋ ਕੇ ਰੱਖ ਲਏ ਇਹਨੇ ਦਸਤਾਰ ਬੁੱਧਾਂ ਵੀ ਤੁਸੀਂ ਲਾ ਲਗਦੀਆਂ ਤਵਾਰਾਂ ਵੀ ਲਾ ਬੁੱਧਾਂ ਵੀ ਲਾ ਲੀਆਂ ਤਵਾਰਾਂ ਵੀ ਲਾ ਲੀਆਂ ਕਬੂਤਰ ਵੀ ਨਹੀਂ ਆਇਆ ਸੀ ਇਹਨੇ ਉਹਦੇ ਬਾਅਦ ਉਸਤਾਦ ਵਾਰੀਆਂ ਨੇ ਡਾਏ ਨੇ ਆਪਣੇ ਕੋਲ ਤੇ ਕੋਈ ਨਹੀਂ ਇਹਨਾਂ ਇੱਕ ਲਕਵੇ ਵਾਲਾ ਕਬੂਤਰ ਤੁਹਾਡੇ ਕੋਲ ਇੱਥੇ ਉੱਡਿਆ ਹਾਂਜੀ ਚਲਾ ਗਿਆ ਉਹ ਵੀ ਸਾਡੇ ਕੋਲ ਨਾ ਲਕਵਾ ਆ ਗਿਆ ਸੀ ਉਹਨੂੰ ਵਿੱਚ 2-3 ਬਾਦੀਆਂ ਵਿੱਚ ਤੇ ਉੱਡਣ ਤੋਂ ਹੀ ਰਹਿ ਗਿਆ ਸੀ ਫਿਰ ਉਸਤਾਦ ਵਾਰੀਆਂ ਠੀਕ ਠੂਕ ਕਰਕੇ ਉਹਨੂੰ ਹੀ ਡਾਇਆ ਆਖਰੀ ਬਾਦੀ ਜਿਸ ਤੇ ਕਬੂਤਰ ਨਾ ਜਿੱਤੇ ਉਹ ਤੇ ਡਿੱਗ ਗਿਆ ਇੱਕ ਬਾਦੀ ਉਹ ਕਿਸੇ ਨੇ ਗਰੁੱਪ ਵਿੱਚ ਪੋਸਟ ਲਾਈ ਤਵੱਜੋ ਨਾ ਕੀਤੀ ਕਿਸੇ ਨੇ ਕੱਟਤਾ ਉਹ ਕਟਿਆ ਕਬੂਤਰ ਫਿਰ ਮੁੰਨੇ ਭਾਈ ਨੇ ਲੈ ਕੇ ਦਿੱਤਾ ਤੇ ਉਸਤਾਦ ਵਰੀਆਂ ਨੇ ਪਰ ਲਵਾ ਕੇ ਉਸਤਾਦ ਤਨਵੀਰ ਨੇ ਉਹਨਾਂ ਨੇ ਪਰ ਲਾਏ ਤੇ ਪਰ ਲਾ ਕੇ ਆਖਰੀ ਵਾਰੀ ਸਾਡਾ ਉਹ ਕਬੂਤਰ ਐਂਡ ਤੇ ਵਿਨ ਹੋਇਆ ਐਂਡ ਤੇ ਵਿਨ ਹਾਂਜੀ ਉਹ ਵੈਸੇ ਤੁਹਾਡੇ 6-6 ਤੋਂ 5-7 ਉਹ ਕੱਟੇ ਪਰਾਂ ਵਾਲਾ ਵੀ ਉਦੋਂ 6 ਵਜੇ ਮਾਸ਼ਾਅੱਲਾ ਜਾ ਕੇ ਬੈਠਾ ਉਹਨੂੰ ਪਰ ਦੱਸੋ ਤੇ ਦੱਸੋ ਨਕਲੀ ਪਰ ਲਾ ਕੇ ਉਡਾਇਓ ਦੱਸੋ ਹੀ ਨਕਲੀ ਹਾਂਜੀ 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 ਬਾਊ ਜੀ ਕੀ ਕਰਦੇ ਰਹੇ ਹੋ ਜਿਹੜੇ ਅੱਡੇ 6 ਕਬੂਤਰ ਡਾਲਤੇ ਨੇ ਕੋਈ ਸਾਨੂੰ ਵੀ ਦੱਸੋ ਕੋਈ ਏਸੀ ਵੀ ਡਾਲ ਲਈਏ ਅੱਗੋਂ ਵਿਸਾਖ ਆ ਸਹਿ ਤੇ ਬਾਜੀ ਹੈ ਕੋਈ ਕਰਦੇ ਕੀ ਬਸ ਠੀਕ ਗਏ ਚੀਜ਼ਾਂ ਜਿਹੜੀਆਂ ਉਹ ਮੰਨਦੇ ਤਾਂ ਡੇਈ ਗਏ ਉਡਾਈ ਗਏ ਕਿਸ ਟੈਕਨੀਕ ਨਾਲ ਚੱਲੇ ਉਹ ਮੁੰਡਿਆਂ ਨੂੰ ਲੈ ਕੇ ਨਵੀਂ ਟੀਮ ਸੀ ਟੈਕਨੀਕ ਇਹੋ ਜੀ ਬਾ ਖੁਰਾਕ ਤੇ ਰੱਖੇ ਉਹਨਾਂ ਨੂੰ ਰਾਤ ਨੂੰ ਛੇੜਦੇ ਤੇ ਸੀ ਸਵੇਰੇ ਖੁਰਾਕ ਰੂਪ ਉਹਨਾਂ ਨੂੰ ਪੂਰੀ ਚਾਹੀਦੀ ਸੀ ਰਾਤ ਨੂੰ ਛੇੜਦੇ ਨੇ ਸਾਂ ਰਾਤ ਨੂੰ ਛੇੜਦੇ ਹਾਂ ਉਹ ਫਿਰ ਕਬੂਤਰ ਚੱਲਦੇ ਆਏ ਉੱਡਦੇ ਆਏ ਬਾਊ ਜੀ ਇਹ ਫਨ ਕਿੱਥੋਂ ਤੁਸੀਂ ਸਿੱਖਿਆ ਸੀ ਛੇੜਨ ਛੜਾਉਣ ਵਾਲਾ ਪਾਣੀ ਕਿਹਦੇ ਕੋਲ ਸਿੱਖਿਆ ਇਹ ਉਸਤਾਦ ਫੀਓ ਕੋਲੋਂ ਉਸਤਾਦ ਫੀਓ ਹਾਂ ਉਸਤਾਦ ਫੀਓ ਛਿਦਰੇ ਛਿਦਰੇ ਤੋਂ ਹਾਂ ਰਹਿੰਦੇ ਸਨ ਉੱਥੇ ਮੈਂ ਜਾਣਾ ਉਹਨਾਂ ਨੂੰ ਉਹਨਾਂ ਕੋਲੋਂ ਹਰ ਚੀਜ਼ ਸਿੱਖੀ ਹੈ ਮੈਂ ਮੈਡੀਸਨ ਵੀ ਉਹਨਾਂ ਨੇ ਦੱਸੀ ਹਰ ਚੀਜ਼ ਦੱਸੀ ਉਦੋਂ ਕਿਸੇ ਨੂੰ ਨਹੀਂ ਪਤਾ ਸੀ ਮੈਡੀਸਨ ਦਾ ਸਹੀ ਗੱਲ ਉਹਨਾਂ ਨੇ ਤੁਹਾਨੂੰ ਹਾਂ ਉਹਨਾਂ ਨੇ ਮੈਨੂੰ ਦੱਸੀ ਬਾਊ ਜੀ ਤੁਸੀਂ ਬੜੀ ਮੁਖਤਲਿਫ ਛੱਤਾਂ ਤੇ ਕਬੂਤਰਬਾਜ਼ੀ ਕਰਕੇ ਆਮ ਕਬੂਤਰਬਾਜ਼ੀ ਕੀਤੀ ਕਬੂਤਰਬਾਜ਼ੀ ਨੂੰ ਆਮ ਕਰਨ ਵਾਲਾ ਵਾਹਿਦ ਉਸਤਾਦ ਬਾਊ ਟੋਏ ਵਾਲਾ ਹੋਇਆ ਜਿਹਨੇ ਹਰ ਛੱਤ ਤੋਂ ਜਾ ਕੇ ਦੱਸਿਆ ਸਿਖਾਇਆ ਤੁਹਾਨੂੰ ਕਿਹੜੀ ਛੱਤ 'ਤੇ ਜਾ ਕੇ ਸਭ ਤੋਂ ਜ਼ਿਆਦਾ ਮਜ਼ਾ ਆਏ ਨੇ ਅੱਜ ਤੱਕ ਯਾਰ ਇਹ ਛੱਤਾਂ ਮੇਰੀ ਫੇਵਰੇਟ ਛੱਤਾਂ 'ਚ ਸਭ ਸ਼ਰਮਤ ਕੁਰੈਸ਼ੀ ਦੀ ਛੱਤ 'ਤੇ ਕਬੂਤਰ ਉਡਾਏ ਨੇ ਉੱਥੇ ਮਜ਼ਾ ਆਇਆ ਅਤੇ ਕਰਨਲ ਜੁਵੇਦ ਦੀ ਛੱਤ 'ਤੇ ਕਬੂਤਰ ਉਡਾਏ ਉੱਥੇ ਮਜ਼ਾ ਆਇਆ ਅੱਛਾ ਅਤੇ ਕਬੂਤਰ ਉੱਡੇ ਆ ਉਹ ਕਿਸ ਵਜ੍ਹਾ ਤੋਂ ਮਜ਼ਾ ਆਇਆ 7 ਬਾਜ਼ੀਆਂ ਜੇਠ ਦੀਆਂ ਚ ਸ਼ਾਮ ਤੋਂ ਸ਼ਾਮ ਹੀ ਕਬੂਤਰ ਬੈਠੇ ਆ ਅੱਛਾ ਜੇਠ ਦੇ ਵਿੱਚ ਤੇ ਮੇਰੀ ਸੋਚ ਤੋਂ ਬਾਹਰ ਉੱਡਦੇ ਸੀ ਉਹ ਕਬੂਤਰ ਕਿਹੜੇ ਸੰਨ ਦੀ ਗੱਲ ਹੈਗੀ 2010 ਦੀ ਗੱਲ ਹੈਗੀ ਸਰਮਤ ਕੁਰੈਸ਼ੀ ਹਾਂਜੀ ਤੇ ਕਰਨਲ ਜਵੇਦ ਸਾਹਿਬ ਉਸ ਤੋਂ 2 ਸਾਲ ਬਾਅਦ ਫਿਰ ਉਹਦੇ ਉਡਾਏ ਸੀ ਕਰਨਲ ਜਵੇਦ ਦੇ ਕੱਪ ਵੀ ਤੁਸੀਂ ਉਡਾਉਂਦੇ ਰਹੇ ਟੂਰਨਾਮੈਂਟ ਵੀ ਉਡਾਉਂਦੇ ਰਹੇ ਇੱਥੋਂ ਵੀ ਕੀ ਆਪਣੀ ਪ੍ਰੋਗਰੈਸ ਰਹੀ ਹੈ ਕੱਪ ਇੱਥੋਂ ਤੇ ਨਹੀਂ ਉਡਾਏ ਇੱਥੋਂ ਨਹੀਂ ਉਡਾਏ ਨਹੀਂ ਕੱਪ ਤੇ ਇੱਥੋਂ ਬਸ 3 ਬਾਜ਼ੀਆਂ 'ਚ ਐਂਟਰੀ ਕਰਾਈ ਸੀ ਉਹਦੇ ਕਬੂਤਰ ਵਿਨਰ ਆਇਆ 3 ਕੱਪਾਂ 'ਚ 2 ਮਿੰਟ ਘੱਟ 7 ਵਜੇ ਬੈਠਾ ਪਹਿਲੀ ਬਾਜ਼ੀ ਦੂਸਰੇ ਨੰਬਰ ਤੇ ਆਇਆ ਹਾਈਐਸਟ ਪਰਵਾਦਾ ਚੁੱਕੀਆਂ
एक कप में दूसरे नंबर पे भी आए जी, एक लाख कप में दूसरे नंबर पे आए। कौन कौन से कपों में आप एंटर थे यार? ये एक बोधी वाले कप भी, एक बिल्ले गुजर वाले कप में, और एक हमारे इलाके का कप होता है वो मास्टर ट्री के नाम से ना, हमारे इलाके की छत्तियां थी उसमें हम लोग आए दूसरे नंबर पे। दूसरे तो बाकी जिन कपों में हम थे उनमें हमारी हिट बर्बाद आई, तीन कपों में थे तीनों में हमारी हिट बर्बाद आई है। तो कबूतर आपको बताया मैंने रखे नए नए, तो बस इन्होंने कह लो जैसे मुख्तबरी की बात ही नहीं होती, कभी लगाई भी ना हो, यानी कि जो साथ वाले भी थे उस टाइम वो यही बात करते थे पैसे जेब में है, इतनी बड़ी मोटी बाजियां लगा ली, कबूतर मेरे पास है नहीं थे, मगर अल्लाह का शुक्र है दोस्त साथ थे यासम भाई है, इसने शुरू से लेके अब तक बड़ी मेहनत की, वो एक हमारा दोस्त था विक्की खलीफा आजकल नाराज है, उसने बड़ी मेहनत की, अभी अब्दुल्ला भाई उस्ताद ने बड़ा साथ दिया कि कबूतर नहीं थे कोई चीज नहीं थी, तो फिर उस्ताद ने आगे बड़ा टाइम दिया, तो ये काफी ज्यादा दोस्त भी साथ मिल गए तो बड़ा आसान हो गया काम। पहले तो मैं अकेला था, तो इनका यही दिल था कि बाजियां लगाई हैं तो एंड तोड़ भी नहीं चढ़ेंगी और ये छोड़ के भाग जाएगा, तो हमारे गेम में होंगे, तो ये सोच रख के लगाई गई थी, मगर बस अल्लाह पाक ने कर्म कर दिया, दोस्तों ने बड़ी मेहनत की साथ, मैं तो अभी भी फैक्ट्री चले जाता हूँ, ये मेरे दोस्त ही लगे रहते हैं, तो लिहाजा यही ज्यादा मेहनत करते हैं। फिर उस्ताद भरी आ गए, चार पांच महीने उस्ताद ने मेहनत किया, जैसे पटाई दी तो बाहर कबूतर निकालिया, तो उस्ताद ने आके ही प्रॉपर टाइम दिया। क्या बात, उसाई पटाइयां तो बाद किवें कटने शुरू किते हैं कबूतर? पटाइयां तो बाद कबूतर बाहर छड़ने शुरू करते जो लैस होए ने, बाहर कटने शुरू करते। फिर किस तरह कुटिया, किस तरह रोज कुटिया कि डक बाय डक कुटिया? हां कबूतर फिर उड़ाने शुरू करते, कबूतर ने कहा 2 घंटे 1.5 घंटे उठते नहीं जाना, बड़ा उड़ाया उन्होंने, फिर वो फिर जो खुराक खुरूक जो शुरू की फिर कबूतर उड़ने शुरू हो गए। बहू जी तुम घंटे वाले कबूतर भी शाम भाए ने? हाँ बिठाए है। किस तरह भाए ने सानू भी कुछ दसो? वो मेडिसन आए? हाँ मेडिसन थे। केड़ी मेडिसन है वो? टीके गए ने। हाँ जी टीके लांदे हो? नहीं टीका दे ही जा, कतरे दे ही जा टीकियां दे। जरा 2-3 घंटे कबूतर उड़ रहे हैं ना, समझ लो गया 3-4 बजे से। हाँ जी वाह। इंजन शेड च पहले भी बड़ा अरसा कढ के गए, बड़िया फतवात तुहाडियां ते उहनां दे बारे भी सानू दसो। हाँ उत्थे बड़े ना कीते ने, शाम तो शाम ही कीतियां कबूतरां ने उत्थे, बड़े उड्डे है। केड़ी छत? है नन्हे जी होटल आला तनवीर दी, तनवीर दी छत, तनवीर होरां दी छत जड़ी। वो तो मैं ही जाना पहले। हाँ पहले तुसी उड़ांदे बड़े उड्डे है नले, तनवीर होरां ने बाजियां विच भी बड़ा साथ दिता। हाँ सही गल है, तुहाडे पुराने शागिर्द ने बिल्कुल बड़ा उन्होंने ऐतकी भी गुरबा लगा ही, वो आके आप भी टाइम देंदे रहे ने, स्पेशल टाइम उन्होंने काट के कबूतरा तो पर भी उन्होंने लाए सी। हाँ उन्होंने लाए। तनवीर ने लाए। बहू जी घर जी तुम छत बनाई हूँ उतो उड़ा रहे हो? अजे नहीं उतो उड़ा रहे, क्योंकि मैं इतने 3 महीने रहा, फिर उतो कबूतर बंद करते। फिलहाल ਤੁਹਾਡਾ ਵਿਸਾਖ ਵੀ ਲੱਗ ਗਿਆ, ਕੋ ਜੇਠ ਵੀ ਲੱਗ ਗਿਆ, ਉਸੇ ਲੱਗਾ ਹੈ ਉਹ ਨਾ ਪਹਿਲੇ ਹੀ ਗਿਆ ਲੀਲੀ ਬਟਨਾ ਹੀ ਲੱਗਾ। ਹਾਂਜੀ ਪਹਿਲੇ ਤਾਂ ਲਿਖਿਆ ਹੈ। ਤੇ ਕਿਸ ਤਰ੍ਹਾਂ ਲੈ ਕੇ ਚੱਲੋਗੇ ਮੁੰਡਿਆਂ ਨੂੰ ਵੀ ਤੇ ਕਬੂਤਰਾਂ ਨੂੰ ਵੀ? ਹੁਣ ਇਹਨਾਂ ਨੂੰ ਪਟਾਈਆਂ ਆਣਗੇ ਨਾ ਕਬੂਤਰਾਂ ਦੀਆਂ, ਤੇ ਇਹਨਾਂ ਨੂੰ ਨਾਲ ਨਾਲ ਦੱਸੀ ਜਾਣਾ ਨਾ ਇਸ ਤਰ੍ਹਾਂ ਕਰਨਾ ਇਸ ਤਰ੍ਹਾਂ ਕਰਨਾ ਹੈ ਦੇਣਾ। ਤੇ 2 ਮਹੀਨੇ 3 ਮਹੀਨੇ ਜਿਹੜਾ ਫਿਰ ਮੈਨੂੰ ਪਹਿਲੇ ਆਣਾ ਪੈ ਜਾਂਦਾ, ਕਬੂਤਰ ਫਿਰ ਆਪਣੇ ਆਪ ਛੱਡਣੇ ਪੈਂਦੇ। ਇਸ ਸੀਜ਼ਨ ਦਾ ਜਿਹੜਾ ਗਰਮੀ ਸੀ ਉਹ ਬੜੀ ਖਤਰਨਾਕ ਮੰਨੀ ਗਈ ਗਰਮੀ, ਨੈਕਸਟ ਸੀਜ਼ਨ ਵੀ ਇਸ ਤਰ੍ਹਾਂ ਦੀ ਗਰਮੀ ਪੈ ਗਈ ਤਾਂ ਕੀ ਆਪਣੀ ਟੈਕਨੀਕ ਰੱਖੋਗੀ, ਕੀ ਸਟ੍ਰੈਟਜੀ ਰੱਖੋਗੇ? ਉਹ ਗਰਮੀ ਦੇ ਹਿਸਾਬ ਨਾਲ ਫਿਰ ਚੱਲਣਾ ਪੈਂਦਾ ਨਾ, ਦੇਖ ਕੇ ਕਿਸ ਤਰ੍ਹਾਂ ਗਰਮੀ ਪੈ ਰਹੀ ਹੈ ਫਿਰ ਉਸ ਤਰ੍ਹਾਂ ਕਬੂਤਰ ਛੱਡਣੇ ਪੈਂਦੇ ਨੇ। ਅੱਛਾ ਗਰਮੀ 'ਚ ਇਹ ਜਿਹੜਾ ਤੁਸੀਂ ਮੈਡੀਸਨ ਮਾਰਦੇ ਹੋ ਕਾਮਯਾਬ ਹੈ? ਬੜਾ ਗਰਮੀ ਜ਼ਿਆਦਾ ਕਾਮਯਾਬ ਹੈ। ਅੱਛਾ ਸਰਦੀ 'ਚ ਘੱਟ ਹੈ? ਅਕਸਰ ਲੋਕ ਕਹਿੰਦੇ ਨੇ ਨਾ ਗਰਮੀ 'ਚ ਮੈਡੀਸਨ ਨਹੀਂ ਕੰਮ ਕਰਦੀ। ਮੈਂ ਕਹਿੰਦਾ ਲੋਕ ਕਹਿੰਦੇ ਉੱਤੋਂ ਹੀ ਨਹੀਂ ਆਉਣਾ ਕਬੂਤਰ ਨਿਕਲ ਆਉਂਦਾ, ਅਸੀਂ ਖੁਦ ਕਿਹਾ 3 ਵੱਜ ਗਏ 4 ਵੱਜ ਗਏ ਕੋਈ ਕਬੂਤਰ ਨਹੀਂ ਆਉਣਾ, ਤੇ ਨਿਕਲ ਆਏ ਨੇ ਉੱਤੋਂ, ਉੱਤੋਂ ਨਿਕਲ ਆਏ ਨੇ। ਕੀ ਬਾਤ ਹੈ, ਕਰਨਲ ਜਵੇਦ ਦੀ ਛੱਤ ਵੀ ਇੰਜ ਉਡਾਇਆ ਸੀ, ਆਖਰੀ ਬਾਜੀ ਸੀ ਹਕੀਮ ਜਗਰਾਮ ਵਾਲਿਆਂ ਨਾਲ, ਤੇ ਉਹਨੇ 6ਵੀਂ ਬਾਜੀ ਉੱਡਣੀ ਸੀ ਉਹਨਾਂ ਨਾਲ।
ਉਹਨੇ ਕਹਿ ਕੇ ਮੁਨਸਬ ਨੂੰ ਭੇਜਿਆ ਕਿ ਕਰਨਲ ਨੂੰ ਕਹਿਣਾ ਕਿ ਲੰਗੋਟਾ ਕੱਸ ਲਵੇ ਤੇ ਮੈਂ ਫਿਰ ਉਹਨੂੰ ਸਵੇਰੇ ਮੁਨਸਬ ਨੂੰ ਜਾਣ ਲੈ ਕੇ ਕਿਹਾ ਉਹਨੂੰ ਕਿ ਲੰਗੋਟਾ ਕੱਸ ਲਿਆ ਉਹਨਾਂ ਨੇ ਤੇ ਚਾਰ ਕਬੂਤਰ ਛੇੜੇ ਨੇ ਮੈਂ ਮੈਡੀਸਨ ਤੇ ਪੌਣੇ ਛੇ ਸਾਢੇ ਛੇ ਪੌਣੇ ਸੱਤ ਇਸ ਤਰ੍ਹਾਂ ਕਬੂਤਰ ਬੈਠੇ ਫਿਰ ਉਹ ਸ਼ਾਮ ਨੂੰ ਸੱਤਵੀਂ ਬਾਜ਼ੀ ਗਰਮੀ ਬੜੀ ਸੀ ਗਰਮੀ ਬੜੀ ਸੀ ਵਾਹ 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 ਉਸਾ ਜੀ ਤੁਹਾਡੀ ਜ਼ਿੰਦਗੀ ਉਮਰ ਗੁਜ਼ਰ ਗਈ ਇਸ ਕੰਮ 'ਚ ਫੀਲਡ ਦੇ ਵਿੱਚ ਕਬੂਤਰ ਤੁਸੀਂ ਬੜੀ ਕਬੂਤਰਬਾਜ਼ੀ ਕੀਤੀ ਸ਼ਾਮ ਬਿਠਾਏ ਕਬੂਤਰ ਤੁਹਾਡੀ ਜ਼ਿੰਦਗੀ ਦਾ ਉਹ ਕਿਹੜਾ ਵਾਕਿਆ ਐਸਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਯਾਰ ਉਹ ਦਿਨ ਬੜਾ ਅਹਿਮ ਸੀ ਉਹ ਬਾਜ਼ੀ ਬੜੀ ਅਹਿਮ ਸੀ ਮੈਨੂੰ ਅੱਜ ਵੀ ਉਹ ਯਾਦ ਹੈਗੀ ਬਾਜ਼ੀਏ ਬਸ ਅਹਿਮ ਬੜੀ ਬੜੀ ਆਈਆਂ ਇਹੋ ਜਿਹੀਆਂ ਕੋਈ ਇਹ ਦੋ ਚਾਰ ਯਾਦ ਹੋਣ ਇੱਥੇ ਜ਼ਿਆਦਾ ਆਈਆਂ ਹੋਟਲ 'ਤੇ ਹੀ ਹੋਟਲ ਤੇ ਜਦੋਂ ਡਾਂਦੇ ਸੀ ਉਦੋਂ ਕਿੰਨੇ ਨਾਲ ਜ਼ਿਆਦਾ ਬਾਜ਼ੀਆਂ ਉੱਡਦੀਆਂ ਸੀ ਬਿਲਕੁਲ ਸੱਤ ਬਾਜ਼ੀਆਂ ਦਾ ਵੀ ਸ਼ੌਕ ਕਰਦੇ ਸ਼ਹਿਰੀ ਸਰਮਤ ਹੋਲਾ ਦੇ ਉਡਾਏ ਆ ਉਹ ਬੜੀ ਬਾਜ਼ੀ ਅਹਿਮ ਸੀ ਕਿਉਂਕਿ ਉਹ ਬਾਜ਼ੀ ਬੜੀ ਚੰਗੀਆਂ ਛੱਤਾਂ ਨਾਲ ਸੀ ਚੇਅਰਮੈਨ ਨਾਲ ਬਾਜ਼ੀ ਸੀ ਉਹਨਾਂ ਦੀ ਪਾਕ ਹੀਰੋਲੇ ਨਾਲ ਬਾਜ਼ੀ ਸੀ ਉਹਨਾਂ ਦੀ ਮਹਿਰਾ ਨਾਲ ਬਾਜ਼ੀ ਸੀ ਉਹਨਾਂ ਦੀ ਉਹ ਅਮੈਰੀਕਾ ਵਾਲਾ ਅਰਬ ਦੀ ਛੱਤ ਹੈਗੀ ਉਹਦੇ ਨਾਲ ਬਾਜ਼ੀ ਸੀ ਉਹਦੀ ਇਸ ਤਰ੍ਹਾਂ ਸਾਰੇ ਨਾਲ ਬਾਜ਼ੀ ਉਹਨਾਂ ਦੀ ਲੱਗੀ ਸੀ ਲਾਹੌਰ ਚੈਂਪੀਅਨ ਦੇ ਵਿੱਚ ਬਰੀਨ ਕੱਪ ਦੇ ਵਿੱਚ ਐਂਟਰੀਆਂ ਸਨ ਪਹਿਲੇ ਨੰਬਰ 'ਤੇ ਆਏ ਲਾਹੌਰ ਚੈਂਪੀਅਨ ਜਿਹੜਾ ਕੱਪ ਹੋਇਆ ਅਤੇ ਬਰੀਨ ਕੱਪ ਵੀ ਦੂਜੇ ਨੰਬਰ 'ਤੇ ਆਏ ਸੀ ਵਾਹ ਅਤੇ ਬਾਕੀ ਸਾਰਿਆਂ ਨੂੰ ਚੌਕਾ ਵੱਜ ਗਿਆ ਸੀ ਉਹਦੇ 'ਚ ਵੀ ਸੱਤਵੀਂ ਬਾਜ਼ੀ ਅਮੈਰੀਕਾ ਵਾਲੇ ਨਾਲ ਉੱਡੀ ਸਾਡੀ ਉਹ ਵੀ ਸੱਤਵੀਂ ਆ ਕੇ ਜਿੱਤੇ ਸਾਨੂੰ ਸੱਤਵੀਂ ਜਿੱਤੇ ਮਤਲਬ ਕਿ ਤੁਹਾਡੇ ਕਹਿਣ ਦਾ ਮਕਸਦ ਹੈ ਕਿ ਇਹ ਮੈਡੀਸਨ ਵੀ ਕਾਮਯਾਬ ਹੈ ਕਾਮਯਾਬ ਹੈ ਜਿੱਥੇ ਦੇਖੀ ਜਾ ਨਾ ਹੁਣ ਹਰ ਪਾਸ ਵਾਲੀ ਬਾਜ਼ੀ ਹੁਣ ਕਬੂਤਰ ਜਿੱਥੇ ਮਾੜ ਧਾੜ ਵਾਲਾ ਹਾਂ ਜਿੱਥੇ ਚੁੱਕ ਰਿਹਾ ਹੁਣ ਫਿਰ ਉਹ ਕਹਿੰਦੇ ਹੁੰਦਾ ਉਹ ਜਾ ਰਿਹਾ ਮੈਂ ਸਮਾਨ ਆਏ ਹਾਂ ਕੀ ਵਾਹ ਵਾਹ ਜੀ ਉਸਾ ਜੀ ਹੁਣ ਸਾਨੂੰ ਸ਼ੋਕ ਕਰਵਾਓ ਜਿਹੜੇ ਤੁਹਾਡੇ ਕਬੂਤਰ ਇੱਥੇ ਉੱਡੇ ਨੇ ਠੀਕ ਹੈ ਨਾਲ ਬਰੀਟਰ ਕਬੂਤਰਾਂ ਦਾ ਵੀ ਸ਼ੋਕ ਕਰਵਾਓ ਹਾਂਜੀ ਅਬਦੁੱਲਾ ਭਾਈ ਇਹ ਕਬੂਤਰ ਆ ਗਿਆ ਉੱਚੀ ਬੋਲਣਾ ਤਾਂ ਤਿੰਨ ਭਾਈ ਸੀ ਤਿੰਨ ਭਰਾ ਸੀ ਜੀ ਜਿਹੜੇ ਚਾਰ ਤੋਂ ਬਾਅਦ ਬੈਨ ਵਾਲੇ ਸੀ ਇਹ ਇਕੱਲਾ ਬੱਚਿਆ ਉਹ ਦੋ ਇੱਕ ਆਖਰੀ ਬਾਜ਼ੀ ਚ ਆਇਆ ਹੋ ਗਿਆ ਰਾਤ ਰਹਿ ਗਿਆ ਸੁਬਹ ਨਹੀਂ ਆਇਆ ਇਹ ਕਬੂਤਰ ਸ਼ੁਰੂ ਤੋਂ ਉੱਡਦਾ ਆ ਵਿਨ ਕਰਦਾ ਆ ਕਬੂਤਰ ਇਹਨੂੰ ਹੀ ਨਕਲੀ ਪਰ ਲੱਗੀ ਹਾਂਜੀ ਇਹ ਕਬੂਤਰ ਰਾਤ ਰਹਿ ਗਿਆ ਸੀ ਤੇ ਢਾਈ ਵਿਨ ਡਿੱਗਾ ਸੀ ਉੱਥੇ ਗਰੁੱਪ ਦੇ ਵਿੱਚ ਤਸਵੀਰਾਂ ਆਈਆਂ ਤੇ ਫਿਰ ਮੈਂ ਭਾਈ ਨੂੰ ਦੱਸਿਆ ਉਹਨਾਂ ਨੇ ਕਬੂਤਰ ਖੱਟ ਦਿੱਤਾ ਇਹ ਨਕਲੀ ਪਰ ਇਹਨੂੰ ਲਾਏ ਨੇ ਅਸੀਂ ਆ ਦੇਖੋ ਸਾਰੇ ਨਕਲੀ ਪਰ ਲੱਗੇ ਨੇ ਇਹ ਮੋਹਰਾਂ ਲੱਗੀਆਂ ਜੀ ਇਹਦੇ ਕਿਆ ਵਾਹੋ ਜੀ ਹੁਣ ਸ਼ੌਕ ਕਰਾਈ ਮੈਨੂੰ ਵਾਹ ਵਾਹ ਲਓ ਜੀ ਦੋਸਤੋ ਇਹ ਉਹ ਕਬੂਤਰ ਹੈਗਾ ਇਹ ਸੀ ਲਕਵੇਲ ਅੱਛਾ ਲਕਵੇਲ ਦੇ ਭਰਾ ਉਹ ਚਲੇ ਗਿਆ ਸਭ ਤੋਂ ਪਹਿਲੇ ਦਿਨ ਦਾ ਤੁਹਾਨੂੰ ਸ਼ੌਕ ਕਰਾਈਏ ਫਿਰ ਇਹਨਾਂ ਦੀਆਂ ਮੋਹਰਾਂ ਵੀ ਵਹਾਨੇ ਤੁਹਾਨੂੰ ਬੜੀ ਨਮਕ ਹੈਗੀ ਮਾਸ਼ਾਅੱਲਾ ਇਹ ਕਰਦਾ ਹੀ ਹੈ ਜੀ ਜੀ ਇਹ ਕਿਹੜੇ ਜੋੜਿਆਂ 'ਚ ਹੋਇਆ ਵੇਖੋ ਨਾ ਸਾਰੇ ਨਕਲੀ ਪਰ ਲੱਗੇ ਨੇ ਨਾਲੇ ਤਰਤੀਬ ਵੀ ਖਰਾਬ ਹੋਈ ਨਹੀਂ ਤਾਂ ਇਸ ਤਰ੍ਹਾਂ ਥੋੜ੍ਹੀ ਤਰਤੀਬ ਹੁੰਦੀ ਇਹ ਮੋਹਰਾਂ ਲੱਗੀਆਂ ਹੀ ਅੱਛਾ ਕਿੰਨੇ ਵਜੇ ਤੀਕਰ ਬਹਿੰਦਾ ਆਇਆ ਕਬੂਤਰ ਸਾਢੇ ਪੰਜ ਪੌਣੇ ਛੇ ਵਜੇ ਤੱਕ ਬੈਠਾ ਸਾਢੇ ਪੰਜ ਪੌਣੇ ਛੇ ਜੀ ਕਿਆ ਬਾਤ ਹਰ ਬਾਜ਼ੀ ਦੇ ਵਿੱਚ ਤਕਰੀਬਨ ਚਾਰ ਤੋਂ ਪਾਰ ਹੀ ਬੈਠਾ ਹਰ ਬਾਜ਼ੀ 'ਚ ਚਾਰ ਤੋਂ ਪਾਰ ਹੀ ਬੈਠਾ ਅੱਛਾ ਬਾਊ ਜੀ ਇਹ ਕਬੂਤਰ ਵੀ ਕੰਮ ਕਰਨਗੇ ਅੱਗੇ ਵਿਸਾਖ ਜੇਠ 'ਚ ਹਾਂ ਜੀ ਪੂਰਾ ਕੰਮ ਕਰਨਗੇ ਪੂਰਾ ਕੰਮ ਕਰਾਂ ਜੀ ਠੀਕ ਹੋ ਗਿਆ ਚਾਰ ਤਵਾਰ ਲਾਏ ਚਾਰ ਬੁੱਧਾਂ ਲਾਈਆਂ ਜੀ ਬੁੱਧਾਂ ਦਾ ਵੀ ਦੱਸੋ ਤਵਾਰਾਂ ਦਾ ਵੀ ਦੱਸੋ ਕਿੰਨੇ ਕਿੰਨੇ ਵਜੇ ਤੀਕਰ ਬਹਿੰਦੀ ਹੈ ਇਹ ਕਬੂਤਰੀ ਅੱਧਾ ਪੌਣਾ ਘੰਟਾ ਹੀ ਫਿਰਦੀ ਸੀ ਇਹ ਸਿਰਫ ਦੋ ਬਾਜ਼ੀਆਂ 'ਚ ਪਾਈ ਸੀ ਅਸੀਂ ਸਿਰਫ ਐਂਡ ਵਾਲੀਆਂ 'ਚ ਐਂਡ ਵਾਲੀਆਂ ਇੱਕ ਸਵਾ ਪੰਜ ਵੀ ਬੈਠੀ ਸੀ ਇੱਕ ਪੰਜ ਸਤਾਈ 'ਤੇ ਬੈਠੀ ਸੀ ਇਹ ਮੋਹਰ ਲੱਗੀ ਜਿਹਨੂੰ ਦੋ ਇਹ ਵੀ ਕਰਦੀ ਕਿ ਬਾਹਰਦੀ ਨਹੀਂ ਆ ਬਾਹਰ ਲੋਏ ਦੋਸਤੋ ਇਹ ਵੀ ਮਾਰਦੀ ਉੱਠੀ ਔਰ ਇਹ ਫਿਰ ਤਾਂ ਅੱਧੇ ਘੰਟੇ ਦੀਆਂ ਨੇ ਔਰ ਉਸਤਾਦ ਬਾਊ ਨੇ ਇਹਨੂੰ
ਡਾ ਕੇ ਫਨਾ ਕਰ ਸ਼ਾਮ ਨੂੰ ਹੀ ਪਾਇਆ ਕਿਆ ਬਾਤ दो बाजी उड़ाया जी। दूसरी मोर किधर गए कबूतर गर्मी च उड़ी दो ढाई घंटे बार चलो छेड़िया छुड़े बारह ग्यारह तक चला जाता गर्मी पै गई फिर अच्छा कबूतर भी चाहिए अच्छा ही कने उड़ रहा ठीक हो गया ए जीरा कबूतर है ए मादी है जी जीरी ए भी साडे को कबूतर घट सी ए ते असि एवें ही क्या चलो घूम के बैठिए कि मगर ए भी 1 बजे बैठे आए वाह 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 लो दोस्तों नवी छाते हो तुसी मुंडियां दी प्रोग्रेस चेक करो किड्डी अच्छी हैगी शाम दियां परवाजा है मुंडियां हां जी उतरी दी चंगी हैगी रमाएगी ना उड़ेगी सही ए कर दी है नहीं ये भी कर दी अभी कर दी ने फड़े फड़ाए के खरीदे कबूतर ने वो फड़े फड़ाए ने कुछ खरीदे भी होए वो तीन भाई सी हो जिना दा एक दिखाया है ना वो जिना दे सिर ते बाजी सी जिना दे सिर ते मेन बाजी सी एक आखरी बाजी गया और लकवे वाला कबूतर सी लकवे वाला आखरी बाजी हां जी एदे भाई सी जेड़ा वै कटया होया कबूतर पर लाए ने जिनु ते एक फरंगी ओदा भरा सी वो बड़ा ही अच्छा सी वो चार बाजियां जुड़िया सी ਉਹ ਪਰ ਫੁੱਟਦਾ ਹੈ ਵੇਖੋ ਨਾ ਹੈ ਨਿਕਲਦਾ ਮੈਂ ਪਰ ਫੁੱਟਿਆ ਤੁਸੀਂ ਛੱਡਣਾ ਸ਼ੁਰੂ ਕੀਤੀ ਦੁਬਾਰਾ ਬਾਹਰ ਮੈਂ ਕਿ ਡਿੱਗ ਜਾਏਗੀ ਜੀਰੀ ਮਾਦੀ ਹੈ ਲਾਲ ਅੱਖੀ ਵਾਹ ਪਤੇ ਨਹੀਂ ਨੇ ਹੋਰ ਕੁਝ ਕਬੂਤਰ ਹੈ ਨਾ ਜਾਲ ਚ ਜਾਲ ਚ ਚੜੇ ਨੇ ਜਾਲੇ ਚੜੇ ਠੀਕ ਹੋ ਬ੍ਰੀਡਰ ਦਾ ਬ੍ਰੀਡਰ ਸਾਨੂੰ ਵਹਾ ਦੋ ਜੋੜਿਆਂ ਵਾਲੇ ਵਹਾ ਦੋ ਸਾਜੀ ਬੜੇ ਅੱਛੇ ਇਹਨਾਂ ਨੇ ਜੋੜੇ ਬਣਾਏ ਹੋਏ ਨੇ ਮੁੰਡਿਆਂ ਨੇ अब्दुल्ला भाई घर पे जोड़े सारे मेरे ते आसम भाई ने बहु और बेटे दे ना असि मिक्स कीता कबूतर मिल के रखे हुए ने ਤੁਸੀਂ ਵੀ ਲੱਗਦਾ ਨਵੇਂ ਨਵੇਂ ਬਣਾਏ ਨੇ ਜੋੜੇ ਕਿ ਬੜੇ ਅਸੇ ਦੇ ਬਣਾਉਂਦੇ ਨਹੀਂ ਮੇਰੇ ਕੋਲ ਜੋੜੇ ਪਹਿਲੇ ਦੇ ਵੀ ਸੀ ਬੜੇ ਪੁਰਾਣੇ ਕਬੂਤਰ ਨੇ ਭਾਈ ਯਾ ਤੁਹਾਡੀ ਫਿਰ ਦੋਸਤੀ ਯਾਰੀ ਇਹਨਾਂ ਨਾਲ ਘੱਟ ਟਾਈਮ ਹੋਇਆ ਅੱਛਾ ਹਾਂਜੀ ਇਹਨਾਂ ਨਾਲ ਘੱਟ ਟਾਈਮ ਹੋਇਆ ਇਹਨਾਂ ਤੇ ਮੇਰਾ ਬਚਪਨ ਦੀ ਯਾਰੀ ਦੋਸਤੀ ਹੂੰ ਲੋਏ ਦੋਸਤੋ ਟੈਡੀ ਕਬੂਤਰ ਉਹ ਬੜਾ ਇਹਦਾ ਚੰਮੂ ਜਾਂ ਘਾਟਾ ਹੈਗਾ ਸਬਜ਼ ਘਾਟਾ ਫੇਸਬੁੱਕ ਤੇ ਤਸਵੀਰ ਲਾਈ ਸੀ ਤੇ 40000 ਰੁਪਏ ਕਬੂਤਰ ਦਾ ਮਿਲ ਗਿਆ ਅੱਛਾ ਵਾਹ ਕਬੂਤਰ ਅੱਛਾ ਹੈਗਾ ਖੂਬਸੂਰਤ ਵੀ ਸਹੀ ਮਹਿਰਾ ਦੇ ਕਬੂਤਰਾਂ ਜੋ ਅਗਲਾ ਹੈਗਾ ਇਹ ਜੇ ਬੁੱਲਾ ਨਹੀਂ ਪਤਾ ਹੋਣਾ ਕਿਹੜਾ ਚੌਧਰੀ ਵਾਲੇ ਕਬੂਤਰ ਜਿਹੜੇ 10 ਨੰਬਰ ਹੈਗੇ ਨੇ ਉਹਨਾਂ ਦੇ ਵਿੱਚ ਵੇਖ ਲੈਣਾ ਫਿਰ ਨਾ ਕਹਿ ਦੇਣਾ ਮਾਸ਼ਾਅੱਲਾ ਜੀ ਅੱਛਾ ਕਬੂਤਰ ਹੈ आप छाट के वेखे किते पट्टी पट्टा है 29 नंबर ब्लेड जिन्ना को मैं लेके आया मैं उन्होंने घर छे ਧੀ ਪੁੱਤਰ ਪਏ ਸੀ ਜੇ ਬਾਜ਼ੀਆਂ ਦੇ ਵਿੱਚ ਸ਼ਾਮ ਤੱਕ ਬੰਦੇ ਜੀ ਇਸ ਕਬੂਤਰ 29 ਨੰਬਰ ਬਲੀਡ ਹੈ ਮੇਰੇ ਕੋਲ ਤਕਰੀਬਨ 18 ਪੀਸ ਹੈਗੇ ਨੇ ਇਹਦੇ ਨਾਲ ਇਹਨਾਂ ਦੇ ਪੱਠੀਆਂ ਪੱਠੇ सीना वेखो
ਇਹ ਕਿਹੜਾ ਕਬੂਤਰ ਹੈਗਾ? ਇਹ ਵੀ ਟੈਡੀ ਟੈਡੀ ਹਰਾਮਪੁਰੀ ਕਬੂਤਰਾਂ ਦੇ ਵਿੱਚੋਂ ਮੈਂ ਮੀਆਂ ਸੱਕਾਂ ਲਿਆ ਕੋ ਮੈਂ ਲਿੱਤਾ ਇਹ ਹਰਾਮਪੁਰੀ ਰਾਮਪੁਰੀ ਰਾਮਪੁਰੀ ਮੈਂ ਵੀ ਇੱਕ ਦੋ ਪਰੇਸ਼ਾਨ ਹੋ ਗਈ ਕਿਹੜੇ ਆ ਗਏ ਤੇ ਹਰਾਮਪੁਰੀ ਆ ਜੀ ਬੋਰਡ ਲਾ ਲਓ कबूतर किने को लिते कबूतर मेरे दोस्त लिया सी मैं को अगे खरीदा दोस्तों शेख साहब दे अद्दा कबूतर आया अच्छा क्वालिटी चेक करो दे की रिजल्ट दे रहा तुहाडे कोल बड़े अच्छे बच्चे उड़ रहे ने पण काट बाग दे विच इना दे ना ठीक जोड़ा जिन्ने बड़े साइज का कबूतर है ना माधी आई ठीक सी बहुजी तुसी भी जोड़े वाले रखे हुए ना घर पिंड रखे हैं जोड़े चंद्राए बहु और तारक भाई और जोड़े लगाए ने दोनों ने ना साढ़े तारक भाई ने तो बाहू रहा जी ठीक हो गया इन्हों के जोड़े लगे कि मार नहीं खाने सही गल पिछले ये उंजी हूं पिछे उमर भवान वाल मैं गया ही तो उन्होंने भी बड़ा कबूतर डब वाला वहाया मैं दस रहे कि उस्ताद बाहू को पहले आया सी कबूतर हाँ जी नाज कबूतर नाज कबूतर बाहू जी किन्नी अरसा पहले वह है सी तुहाडे को डब वाले कि हले भी है ना कबूतरी फड़ी सी असी मोहरा लगी फिर कबूतर लाए वो जो बच्चे निकले उमर भलवान जिता सी मैं पठा जो सैलर से बड़ा उड्डया वो बड़ा ही उड्डया फिर उन्हें रोक लिया जोड़े पा लिया को लैंगड़ ना सी लैंगड़ फिर जोड़ा फिर लै गए सन कबूतर मियां साहब वाले कबूतर है मियां मियां हां नहीं है मियां साहब वाले थे हां मेरा वाले भी कह सकते चोया साहब वाले भी कह सकते मियां साहब वाले डिफरेंट कबूतर ओ उन्होंने तो बल्ले मथे नहीं हन्ने आगे उन्होंने मोरे भी काले ने चुंजा भी कालियां ने सलारे भावें इंज दे होन पलटा है या गया नहीं है होर चीज है ना फिर टच दिता है तो चीने कांटे पा गया बल्ले मथे पा गया काले पले ने ते मां प्यो ਮੈਂ ਚੌਧਰੀ ਦੇ ਕਬੂਤਰਾਂ ਦੇ ਵੀ ਸਲਾਰੇ ਕਬੂਤਰ ਹੈ ਨਾ ਹੋ ਸਕਦਾ ਕੋਈ ਟੱਚ ਆ ਗਿਆ ਹੈ ਇਹ ਦੇਖੋ ਨਾ ਜਿਹੜਾ ਬੱਲਾ ਮੱਥਾ ਤੇ ਕਾਂਟੇ ਆ ਰਹੇ ਨੇ ਕੰਨ ਇਹ ਚੋਈ ਸਾਹਿਬ ਦੇ ਕਬੂਤਰਾਂ ਦੇ ਜ਼ਿਆਦਾ ਹੈਗਾ ਹਾਂਜੀ ਮੀਆਂ ਸਾਹਿਬ ਦੇ ਕਬੂਤਰ ਕਲਥਰੇ ਕਲ ਦੁੰਬੇ ਸਲਾਰੇ ਕਾਲੀਆਂ ਨੋਕਾਂ ਦੇ ਪੁਖਤਾ ਕਬੂਤਰ ਹੈਗੇ ਨੇ ਲਾਲ ਕਾਲਾ ਦੇ ਲਾਲ ਕਾਲੇ ਅਲਤਾ ਹੋਰ ਅੱਛੇ ਨੇ यार कबूतर बड़ा अच्छा तड़फता है पहले भी इन्हें शौक की तरह
ਕੀ ਕਬੂਤਰ ਦੀ ਹਿਸਟਰੀ ਹੈ ਇਹ ਉਹ ਜਿਹੜੇ 29 ਨੰਬਰ ਤੁਹਾਨੂੰ ਮੈਂ ਦੱਸਿਆ ਨਹੀਂ ਤਾਜ ਬਾਗ ਜਿਹੜੇ 6 ਭੈਣ ਭਰਾ ਜੀ ਮਾਰੀ ਜੀ ਬੇਸ ਉਹਦਾ ਪੁੱਤਰ ਜੀ ਇਹ ਹੁੰਦਾ ਹੀ ਪੁੱਤਰ ਹਾਂਜੀ ਸਹੀ ਆ ਰਹੀ ਵੀਡੀਓ ਨਾਲ ਨਾਲ ਮੈਂ ਦੱਸੀ ਹੀ ਨਾ ਉਸਤਾਦ ਮੀਆਂ ਸਕਾਲਿਆਂ ਦੇ ਘਰ ਵਿੱਚ ਮੈਂ ਤਾਂ ਜੀ ਆ ਵੀ ਸ਼ੇਖ ਸਾਹਿਬ ਦੇ ਘਰ ਸ਼ੇਖ ਸਾਹਿਬ ਦੇ ਘਰ ਅੱਛਾ ਤੁਸੀਂ ਸ਼ਗਿਰਦ ਵੀ ਉਸਤਾਦ ਵੀ ਉਹਦੇ ਸੀ ਪਹਿਲੇ ਸ਼ਗਿਰਦ ਤੇ ਗਿਆ ਕਿਉਂਕਿ ਸ਼ੇਖ ਸਾਹਿਬ ਵੀ ਉਹਨਾਂ ਦੇ ਸ਼ਗਿਰਦ ਸੀ ਮੀਆਂ ਵੀ ਉਹਨਾਂ ਦੇ ਸ਼ਗਿਰਦ ਸੀ ਸਾਫੀ ਉਹਦੇ ਸ਼ਗਿਰਦ ਸੀ ਤਾਂ ਤੁਸੀਂ 10 ਸਾਲ ਉੱਧਰ ਜਾ ਕੇ ਬੰਦੇ ਰਹੇ ਸ਼ੇਖ ਸਾਹਿਬ ਸਾਈਕਲ ਤੇ ਜਾਣੋ ਨਾ ਤਾਂ ਛਦਰੇ ਨਿਸਾਰ ਜੱਟਾਲ ਵੀ ਕਬੂਤਰ ਡਾਏ ਸੀ ਉਹ ਮੀਆਂ ਸੱਕਾਂ ਨੇ ਉਡਾਏ ਸੀ ਖਲੀਫਾ ਭੋਕੀ ਵੀ ਡਾਂਦਾ ਰਿਹਾ ਖਲੀਫਾ ਭੋਕੀ ਵੀ ਗਿਆ ਸੀ ਆ ਮੈਂ ਨਹੀਂ ਉਡਾਇਆ ਅਜੇ ਤੁਸੀਂ ਨਹੀਂ ਸੀ ਉਡਾਇਆ ਰਾਰੇ ਤੇ ਬਸ ਉਹਦੇ ਕਰਨਾ ਕਰਨ ਜਵੇਦ ਤੇ ਉਹਨਾਂ ਨੂੰ ਮੈਕਸ ਉਡਾਇਆ ਉਧਰ ਨਹੀਂ ਗਏ ਨਿਸਾਰ ਜੱਟਾਲ ਨਹੀਂ ਗਏ ਖਲੀਫਾ ਸਾਹਿਬ ਗਏ ਸੀ ਹਾਂ ਯਾਰ ਕੀ ਬਾਤ ਇਹ ਵੀ ਸ਼ੇਖ ਸਾਹਿਬ ਦੇ ਹੱਥ ਤੇ ਮਾਦੀ ਜੀ ਵਾਪਸ ਚਲਾ ਗਿਆ ਹੱਡੀ ਕਾਮਯਾਬ ਹੈ ਜਿਹੜੀ ਤੇਜ਼ ਚੁੱਭਣ ਵਾਲੀ ਹੱਡੀ ਹੈ ਸਭ ਤੋਂ ਜ਼ਿਆਦਾ ਕਾਮਯਾਬ ਹੱਥ ਚ ਰੜਕੇ ਤੇ ਜੋੜ ਕਿਹੜੇ ਕਾਮਯਾਬ ਹੈ ਜੋੜ ਬੈਠੇ ਖੁੱਲੇ ਨਹੀਂ ਹੋਣੇ ਚਾਹੀਦੇ ਮਾਮੂਲੀ ਖੁੱਲੇ ਹੋਣੇ ਚਾਹੀਦੇ ਉਹਦਾ ਕੋਈ ਸ਼ੇਪ ਹੁੰਦਾ ਬਹੁਤ ਤੰਗ ਠੀਕ ਹੋ ਗਿਆ ਇਹ ਨਾਰੰਦੇ ਨਹੀਂ ਲੱਗੀ ਅਗਲੇ ਦਿਨ ਹੀ ਚਲਾ ਗਿਆ ਮਾਦੀ ਆਪਣੀ ਜਗ੍ਹਾ ਬੜੀ ਅੱਛੀ ਨਾਲ ਆਪਣੀ ਜਗ੍ਹਾ ਬਹੁਤ ਅੱਛਾ ਮੈਨੂੰ ਨਹੀਂ ਲਗਾਇਆ ਦਿੱਤਾ ਮੈਂ ਫਿਲਹਾਲ ਇੱਕ ਰਾਤ ਰਹਿ ਕੇ ਬੈਠੀ ਤੇ ਇੱਕ ਸ਼ਾਮ ਬੈਠੀ ਸ਼ਾਮ ਨੂੰ ਦੋਨੋਂ ਜੋੜੇ ਡਾਲ ਲਈਆਂ ਅੱਛਾ ਜੋੜੇ ਪਾ ਲਏ ਮਾਦੀਆਂ ਨਹੀਂ ਸੀ ਮਾਦੀਆਂ ਦੀ ਕਮੀ ਹਰ ਛੱਤ ਹੀ ਹੁੰਦੀ ਜਿਹਨੇ ਜੋੜੇ ਰੱਖੇ ਰਹਿੰਦੇ ਨਾ ਉਹਨੂੰ ਮਾਦੀਆਂ ਦੀ ਕਮੀ ਰਹੇਗੀ ਮਾਦੀਆਂ ਨਿਕਲਦੀਆਂ ਵੀ ਘੱਟ ਰਹੇ ਸ਼ੋਲਡਰ ਬਹੁਤ ਅੱਛਾ ਹੈਗਾ ਲੈਂਥ ਬੜੀ ਹੈ ਸ਼ੋਲਡਰ ਕਿਆ ਬਾਤ ਸ਼ੇਖ ਸਾਹਿਬ ਦਿੱਤਾ ਕਬੂਤਰ ਤੁਸੀਂ ਮਤਲਬ ਕਿ ਆਪਣੇ ਦੋਸਤ ਤੋਂ ਅੱਗੇ ਖਰੀਦਿਆ ਉਹ ਖਰੀਦ ਕੇ ਇੱਧਰੋਂ ਲੈ ਕੇ ਸੀ ਨਹੀਂ ਆ ਡਾਇਰੈਕਟ ਲੈ ਕੇ ਆਇਆ ਇਹ ਡਾਇਰੈਕਟ ਲੈ ਕੇ ਆਇਆ ਸੀ ਵਾਹ ਗਰਮ ਮੱਖੇ ਮਾਸ਼ਾਅੱਲਾ ਜੀ
ਕਿੱਸਾ ਅੱਛਾ ਕਬੂਤਰ ਹੈ। ਕਬੂਤਰ ਨਾ ਜ਼ਰਾ ਕਰੀਚੇ ਕਰੂਚੇ ਪਏ ਨੇ, ਅਸਲੀ ਢੇਲਾਂ ਛੇਲਾਂ ਖੋਲੀਆਂ ਹੋਈਆਂ, ਵਿਗੜੇ ਹੋਏ ਨੇ। ਇਹ ਕਬੂਤਰ ਸਾਫ਼ ਹੋ ਗਏ ਤੇ ਬੜੇ ਸੋਹਣੇ ਹਸੀਨ ਹੋ ਜਾਣਗੇ। ਨਹੀਂ ਉਸਤਾਦ ਜੀ, ਸੋਹਣੇ ਹੋ ਜਾਣਗੇ, ਕਰੀਚੇ ਪਏ ਨੇ, ਹਲੇ ਕਰੀਚੇ ਪਏ ਹੋਏ ਨੇ, ਸੋਹਣੇ ਹੋ ਜਾਣਗੇ, ਉਸ ਤੋਂ ਬਾਅਦ ਕਰੀਚਾਂ ਤੋਂ ਨਿਕਲ ਜਾਣਗੇ। ਅੱਛਾ ਉਸਤਾਦ ਜੀ, ਕਿਸ ਜਗ੍ਹਾ 'ਤੇ ਵੇਖ ਰਹੇ ਹੋ ਨੈਕਸਟ ਜਿਹੜਾ ਸੀਜ਼ਨ ਆਉਣਗੇ, ਛੱਤ ਕੈਸਾ ਪਰਫੋਰਮ ਕਰੇਗੀ, ਕਿਹੜਾ ਐਲੀ ਛੱਤ ਕੈਸਾ ਪਰਫੋਰਮ ਕਰੇਗੀ? ਅੱਛੇ ਕਰੇਗੀ, ਅੱਲਾਹ ਕਰੇਗਾ, ਕੰਨੀਆਂ ਕਰੇਗੀ। ਮਿਹਨਤ ਤੇ ਕਰ ਰਹੇ ਨੇ ਮੁੰਡੇ, ਮਿਹਨਤੀ ਨੇ ਪੂਰੇ। ਹਾਂ ਬਿਲਕੁਲ, ਮਿਹਨਤ ਕੋਈ ਗਿਲਾ ਹੈ ਤੇ ਹਲੇ ਤੁਸੀਂ ਕਰ ਸਕਦੇ ਹੋ ਵੀਡੀਓ ਦੇ ਵਿੱਚ। ਮਿਹਨਤ ਕਰਨਗੇ ਤੇ ਮਿਹਨਤ ਹੀ ਹੈ। ਸਹੀ ਗੱਲ ਹੈ। ਵਾਹ ਜੀ ਵਾਹ ਉਸਤਾਦ ਜੀ, ਬਹੁਤ ਸ਼ੁਕਰੀਆ ਤੁਸੀਂ ਇਹ ਸਪੈਸ਼ਲ ਟਾਈਮ ਦਿੱਤਾ, ਪੂਰੀ ਤੁਹਾਡੀ ਟੀਮ ਇੱਥੇ ਮੌਜੂਦ ਸੀ, ਅਸੀਂ ਉਹਨਾਂ ਦੇ ਵੀ ਮਸ਼ਕੂਰ ਹੈਗੇ ਹਾਂ, ਔਰ ਤੁਹਾਨੂੰ ਬੈਸਟ ਆਫ ਲੱਕ ਕਹਿੰਦੇ, ਮੁਬਾਰਕਬਾਦ ਕਹਿੰਦੇ ਹਾਂ। ਪੈਗਾਮ ਦੇ ਦਿਓ ਇੱਕ ਮਿੱਠਾ ਜਿਹਾ ਕਬੂਤਰਬਾਜ਼ ਭਰਾਵਾਂ ਲਈ, ਇੱਕ ਮਿੱਠਾ ਜਿਹਾ ਪੈਗਾਮ ਦੇ ਦਿਓ। ਮਿੱਠਾ ਪੈਗਾਮ ਇਹੋ ਹੀ ਦੇ ਸਕਦੇ ਅੱਛਾ ਸ਼ੌਂਕ ਹੋਣਾ ਚਾਹੀਦਾ, ਬੇਈਮਾਨੀ ਨਹੀਂ ਹੁੰਦੀ, ਕਈ ਆ ਲੋਕ ਬਾਹਰੋਂ ਮਾਰਦੇ ਨੇ, ਇਹ ਕੰਮ ਗਲਤ ਹੈਗਾ, ਤੇ ਅੱਛਾ ਸ਼ੌਂਕ ਕਰੋਗੇ ਤੇ ਅੱਛੇ ਤੁਹਾਡਾ ਨਾਂ ਹੋਏਗਾ, ਨਹੀਂ ਤੇ ਕੋਈ ਨਾਂ ਨਹੀਂ ਹੋਏਗਾ ਭਾਵੇਂ ਤੁਹਾਡਾ। ਬੇਈਮਾਨੀ ਨਾਲ ਕੀ ਕਰ ਲਓਗੇ ਤੁਸੀਂ? ਕਈ ਕਬੂਤਰਾ ਵੇਖ ਲਓ, ਲੋਕਾਂ ਨੇ ਕਬੂਤਰ ਬੰਦ ਕਰਾਤੇ ਨੇ ਲੋਕਾਂ ਦੇ, ਬਾਹਰੋਂ ਮਾਰ ਮਾਰ ਕੇ ਕੱਟੇ, ਹੁਣ ਮਾਰਨਾ ਹੈਰਾਨ ਨੂੰ ਬਾਹਰੋਂ, ਹੁਣ ਨੀ ਵੱਜੇਗਾ ਬਾਹਰੋਂ ਭਾਵੇਂ ਅੱਗੇ। ਬੜਾ ਅੱਛਾ ਰੂਲ ਨੇ, ਹਾਂਜੀ ਬਹੁਤ ਅੱਛਾ ਕੀਤਾ ਹੈ, ਜਾਲ 'ਚ ਪਏ ਨੇ, ਮਾਰੋ ਛੇੜਾ, ਕਿੰਨੀਆਂ ਕੁ ਮਾਰੋਗੇ, ਬਾਹਰੋਂ ਤੇ ਨਹੀਂ ਨਾ ਛੱਡੋਗੇ, ਹੁਣ ਕੋਈ ਇਧਰੋਂ ਆ ਗਿਆ ਤੇ ਕੋਈ ਇਧਰੋਂ ਆ ਗਿਆ, ਹੁਣ ਛੱਡਣਾ ਨਾ ਬਾਹਰੋਂ, ਇਹੋ ਹੀ ਮਿੱਠਾ ਪੰਗਾਮ ਹੈ ਭਾਵੇਂ, ਅੱਛਾ ਸ਼ੌਂਕ ਕਰੋ, ਅੱਛਾ ਸ਼ੌਂਕ, ਜੀ ਹਾਰੀਆ ਨਹੀਂ ਹੋਣਾ ਚਾਹੀਦਾ ਬੰਦੇ ਨੂੰ, ਹਾਰ ਜਾਓ, ਸ਼ੌਂਕ ਮਜ਼ਬੂਤੀ ਦੇ ਨਾਲ ਰਹੋ, ਕੋਈ ਨਹੀਂ ਇਹਦਾ, ਕੋਈ ਪਿੰਡੋਂ ਤੁਹਾਨੂੰ ਕੱਢ ਤੇ ਦੇਣਾ ਨਹੀਂ ਕਿਸੇ ਨੇ। ਸਹੀ ਗੱਲ ਹੈ, ਹਾਂਜੀ ਬਹੁਤ ਸ਼ੁਕਰੀਆ। ਲੋ ਜੀ ਦੋਸਤੋ, ਇਹ ਸਾਰੀ ਟੀਮ ਹੈਗੀ ਉਸਤਾਦ ਬਾਬੂ ਟੋਏ ਵਾਲੇ ਦੀ, ਇਹ ਦੋਸਤ ਹੈ ਬਾਬ ਹੈ ਉਸਤਾਦ, ਅਤੇ ਸ਼ਗਿਰਦ ਗਾਨ ਸਾਰੇ ਬੈਠੇ ਨੇ, ਮਾਨੋ ਭਾਈ ਸਾਰੇ ਦੋਸਤ, ਪਟੋ ਵਾਲੇ ਦੇਖ ਪਟੋ, ਇਹ ਬੜਾ ਚੰਗਾ ਮੁੰਡਾ ਹੈਗਾ, ਇਹਦਾ ਉਮੀਦ ਕਰਨਾ ਥੋੜਾ ਮੋਟਾ ਸ਼ੁਕਰ, ਉਮੀਦ ਕਰਨਾ ਅੱਜ ਦੀ ਵੀਡੀਓ, ਅੱਜ ਦਾ ਇੰਟਰਵਿਊ ਤੁਹਾਨੂੰ ਪਸੰਦ ਆਇਆ ਹੈਗਾ, ਮਿਲਣੇ ਨਈ ਵੀਡੀਓ ਚ ਨਏ ਸ਼ੌਕ ਨਾਲ, ਖੁਦਾ ਹਾਫਿਜ਼।